मित्र सैनमीत दे कहानी संग्रह फिलम दी कहानी है दौड़। हथकड़ियां ते बेड़ियां च जकड़े बलकार नूं जदों अदालत च पेश कीता गया तां जज दर्शन कुमार दे चेहरे ते खुशी दी लहर दौड़ गई। वो इसलिए क्योंकि एक अजिहे खतरनाक दोषी दा खुरा मटाउण दा मौका मिल रहा सी जिहड़ा कईआं सालां तों जज ते सरकार दोहां दीआं अक्खां च रड़क रहा सी। इस तरह करन नाल उन्हूं कई फायदे हुए सन। पहला फायदा जमाती सी, जदों जज भर्ती होया सी तां उन्हूं देश की एकता ते अखंडता की राखी करन की सौंह खवाई गई सी ते अज देश नूं इहो समस्या दरपेश सी। दर्शन कुमार की निजी राय सी कि देश च फैली अराजकता लई बलकार सब तो वध जिम्मेवार सी। उन्हें भुखे नंगे लोगों का एक बहुत वड्डा हजूम अपने पिछे ला रख्या सी। उन्हां नूं इक्को नुक्ता समझा रहा सी, हजूम की दुरदशा का कारण पिछले कर्मां दा फल नहीं सगों अमीरां द्वारा कीती जांदी लुट है। इस नरक तो खेड़ा छुड़ाउण दा इक्को इक राह उह मौजूदा सरकार दा तख्ता उलटाउणा दसदा सी, जिहड़ी अमीरां दा पक्ष पूरदी सी। भीड़ दी दिनों दिन वध रही गिणती अमीर तबके लई चिंता दा कारण बनी हुई सी। उह सुत्ती पई सरकार नूं जगाउण दा यतन कर रहे सन। जन सधारण नूं नास्तक बनाउण, अमीरां प्रति नफरत फैलाउण ते हिंसा राहीं सरकार दा तख्ता उलटाउण वाले इस हजूम नूं फौरी तितर बितर कीता जावे। भीड़ नूं खिंडाउण दी इह अहम जिम्मेवारी सरकार ने दर्शन कुमार दे मोढ़ियां ते सुट्टी सी। दर्शन कुमार केवल जज ही नहीं एक वजीर दा पुत्तर भी सी। अमीरजादे होण दे नाते उस समय की नज़ाकत नूं चंगी तरह पहचान सकदा सी। समा मंग करदा सी कि कुर्सियां ते हवेलियां वल वधी इस अग नूं तुरंत काबू किया जाए। हजूम दे नेता नूं फांसी चाढ़ के दर्शन कुमार ने अपना फर्ज अदा करना सी। इस तरह संविधान प्रति वफादारी दिखाओ, सरकार नूं खुश करन ते अपनी बरादरी की रक्षा करन दा उन्हूं सुनहरी मौका मिल रहा सी। दूसरा फायदा जाती सी, जज दे अधिकारां दी वरतों करदिआं उन्हें अपने निजी दुश्मन का सफाया भी कर जाणा सी ते किसे नूं कन्नो कन खबर भी नहीं सी होनी। जज दी कलम नूं घूर रहा दोषी कोई अजनबी नहीं सी, ओह दर्शन कुमार दा बचपन दा साथी, जे सच आख्या जाए तां बचपन दा दुश्मन बलकार सी। किसे नूं की पता सी स्कूली मुंडियां विचकार एक छोटे जिहे नाम लई होई दौड़ कदे इन्ना भयानक रूप धार लेगी कि एक दूजे की जान लैण दे तुल पैणगे। गल उन्हां दिनां दी है जदों 8वीं जमात च पढ़दे सन। सब नूं पता सी दौड़ बलकार ने जितनी है। मोटू दर्शन तां किसी दे ख्वाब ख्याल विच भी नहीं सी ते सालाना समागम दे बाकी सब प्रबंध तां मुकम्मल सन, पर एक समस्या नहीं सी सुलझ रही। प्रबंधक कमेटी दे प्रधान दा मुंडा एक भी इनाम हासिल करदा नज़र नहीं सी आ रहा। उह पढ़ाई विच तां नलायक सी, खेडां च वी पिछे सी। प्रधान दे पुत्तर नूं इनाम किवें दित्ता जाए, इस विषय ते कई दिन बहस हुंदी रही। इनाम हासिल करन वाले सारे मुंडे कुड़ियां पतवंते सज्जणां दे धीआं पुत सन, किसे नूं वी इधर उधर करना खतरे तो खाली नहीं सी। गल लै दे के दौड़ां ते आ रुकदी। एक तां बलकार नूं पढ़ाई च कई इनाम मिल रहे सन ते दूजा उस वलों किसे ने इतराज़ भी नहीं सी करना। उहदे अनपढ़ बापू नूं तां इह वी पता नहीं होणा कि स्कूल शहर दी किस दिशा च है। एक इनाम घट मिलण नाल बलकार दी टंग नहीं सी टुट्टण लगी। फिर प्रधान जी ने खुल दिली भी तो कमाल की दिखाई सी। गल चार टकिया के इनाम की नहीं सी, उन्हां दी ख्वाहिश सी कि उन्हां दे शहजादे की फोटो भी अखबारां छप जाए। इनाम की थां बलकार नूं इनाम नालों दुगने पैसे दे देंगे। गरीब मुंडा है, उन्हां पैसों नाल कुर्ता खरीद सकेगा, निकर सवा सकेगा या किताबां की घाट पूरी कर सकेगा। इस तों बलकार का ही भला सी। प्रधान का रुतबा भी यह मंग करता सी कि बलकार नूं जे उन्हां लई कुर्बानी देनी पवे तो वह भी दे। कित्थे एक कारखानेदार का इकलौता पुत्तर ते कित्थे एक खेत मजदूर की वाधू घाटू समझी जाण दी औलाद, कित्थे कार च स्कूल आउण वाला दर्शन ते कित्थे टुटे जे साइकल ते कई मील का पेंडा तय करन वाला बलकार। घा खोतन डके चुगण ते डंगरां पिछे भज्जण वाले मुंडे ने तेज़ दौड़ना ही होया। एक दिन नहीं दौड़ेगा तो किहड़ा फाहा लग जाणा। कच्चे मुकाबलियां च भावें उह फस्ट आउंदा रहा सी पर सालाना समागम विच उहनूं दर्शन लई राह छड्डणा ही पैणा सी। दर्शन नूं हर हालत इनाम मिले इस योजना नूं सिरे चाढ़न की जिम्मेवारी PTI शर्मे ने अपने जिम्मे ले।
ਦੌੜ 'ਚ ਹਿੱਸਾ ਲੈਣ ਵਾਲੇ ਮੁੰਡਿਆਂ ਦੀ ਕਤਾਰ ਦੇ ਇੱਕ ਸਿਰੇ 'ਤੇ ਦਰਸ਼ਨ ਨੂੰ ਖੜਾਇਆ ਜਾਣਾ ਸੀ, ਦੂਜੇ 'ਤੇ ਬਲਕਾਰ ਨੂੰ। ਸ਼ਰਮੇ ਨੇ ਦਰਸ਼ਨ ਕੋਲ ਖੜਾਉਣਾ ਸੀ। ਇੱਕ ਤਾਂ ਦਰਸ਼ਨ ਨੂੰ ਪਹਿਲਾਂ ਦੌੜਨ ਦੀ ਖੁੱਲ੍ਹ ਹੋਣੀ ਸੀ ਅਤੇ ਦੂਜਾ ਦੌੜ ਸ਼ੁਰੂ ਕਰਨ ਵਾਲੀ ਸੀਟੀ ਇੰਨੀ ਹੌਲੀ ਵਜਾਈ ਜਾਣੀ ਸੀ ਕਿ ਬਲਕਾਰ ਨੂੰ ਸੁਣਾਈ ਨਾ ਦੇਵੇ। ਇਹ ਜ਼ਿੰਮੇਵਾਰੀ ਸ਼ਰਮੇ ਨੇ ਬਾਖੂਬੀ ਨਿਭਾਈ। ਬਲਕਾਰ ਨੂੰ ਤਾਂ ਕੀ ਕਿਸੇ ਨੂੰ ਵੀ ਸਮਝ ਨਹੀਂ ਸੀ ਆਈ ਕਿ ਬਲਕਾਰ ਦੌੜ ਕਿਵੇਂ ਪੱਛੜ ਗਿਆ, ਪਰ ਮਾੜੀ ਕਿਸਮਤ ਨੂੰ ਕੋਸ ਕੇ ਬੈਠ ਗਏ। 20 ਸਾਲ ਬਾਅਦ ਉਸ ਹਾਰ ਦਾ ਬਦਲਾ ਲੈਣ ਲਈ ਬਲਕਾਰ ਨੇ ਜਦੋਂ ਮਹਾਨ ਦੌੜ ਆਰੰਭੀ ਸੀ ਤਾਂ ਨਾਲ ਅਜਿਹੇ ਹਜ਼ਾਰਾਂ ਇਕਲਵਿਆ ਰਲੇ ਸਨ ਜਿਹੜੇ ਆਪਣੇ ਗੁਰੂਆਂ ਕੋਲੋਂ ਆਪਣੇ ਅੰਗੂਠੇ ਕੇਵਲ ਇਸ ਲਈ ਕਟਵਾ ਬੈਠੇ ਸਨ ਕਿਉਂਕਿ ਉਹਨਾਂ ਦਰੋਣ ਨੇ ਰਾਜ ਘਰਾਣੇ ਦਾ ਨਮਕ ਖਾਧਾ ਸੀ। ਪਰ ਕ੍ਰਿਸ਼ਨ ਵਰਗੇ ਚਲਾਕ ਸਿਆਸਤਦਾਨ ਦੇ ਹੁੰਦਿਆਂ ਅਰਜੁਨ ਵਰਗੇ ਬਲਸ਼ਾਲੀ ਦਰਸ਼ਨ ਕੁਮਾਰ ਨੂੰ ਇਹਨਾਂ ਭੀਲਾਂ ਦੀ ਕੀ ਪਰਵਾਹ ਸੀ। ਉਹ ਤਾਂ ਦੂਜੇ ਦੌੜ ਬਾਰੇ ਸੋਚ ਰਿਹਾ ਸੀ ਜਿਹੜੇ ਉਹਨਾਂ ਕਾਲਜ 'ਚ ਦੌੜੀ ਸੀ। ਪਰੀਆਂ ਵਰਗੀ ਜਿਸ ਦਲਜੀਤ ਦੇ ਦਰਸ਼ਨ 3 ਵਰ੍ਹਿਆਂ 'ਚ ਵੀ ਡੋਰੇ ਨਹੀਂ ਸੀ ਪਾ ਸਕਿਆ, ਬਲਕਾਰ ਨੇ ਉਹਨੂੰ 3 ਮਿਲਣੀਆਂ 'ਚ ਹੀ ਮੋਹ ਲਿਆ ਸੀ। ਦਰਸ਼ਨ ਨੂੰ ਕੁੜੀਆਂ ਦਾ ਘਾਟਾ ਨਹੀਂ ਸੀ, ਇੱਟ ਚੁੱਕੋ ਤਾਂ ਸੋਹਣੀ ਕੁੜੀ ਲੱਭਦੀ ਸੀ। ਇੱਕ ਇੱਕ ਕਰਕੇ ਉਹ ਕਾਲਜ ਦੀਆਂ ਕਿੰਨੀਆਂ ਕੁੜੀਆਂ ਨਾਲ ਇਸ਼ਕ ਕਰ ਚੁੱਕਾ ਸੀ, ਜਿਹੋ ਜਿਹਾ ਦਰਸ਼ਨ ਉਹੋ ਜਿਹੀਆਂ ਉਹਦੀਆਂ ਸਹੇਲੀਆਂ। ਸਹੇਲੀਆਂ ਨੂੰ ਦਰਸ਼ਨ ਨਾਲੋਂ ਜ਼ਿਆਦਾ ਉਹਦੀ ਕਾਰ ਅਤੇ ਬਟੂਏ ਨਾਲ ਮੋਹ ਸੀ ਅਤੇ ਦਰਸ਼ਨ ਨੂੰ ਉਹਨਾਂ ਦੀ ਤਾਜ਼ਗੀ ਨਾਲ। 2-4 ਦਿਨ 'ਚ ਘੁਮਾ ਕੇ ਵਧੀਆ ਹੋਟਲ 'ਚ ਸੁਆਦੀ ਖਾਣੇ ਖੁਆ ਕੇ ਉਹ ਸਹੇਲੀ ਬਦਲ ਲਿਆ ਕਰਦਾ ਸੀ। ਪਰ ਦਲਜੀਤ 'ਤੇ ਉਹਦਾ ਸੱਚਮੁੱਚ ਦਿਲ ਆ ਗਿਆ ਸੀ। 400 ਰੁਪਏ ਮਹੀਨਾ ਕਮਾਉਣ ਵਾਲੇ ਬਾਬੂ ਦੀ ਇਹ ਧੀ ਬੜੀ ਅਜੀਬ ਸੀ। ਨਾ ਉਹਨੂੰ ਕਾਰ ਦੀ ਪਰਵਾਹ ਸੀ ਬਟੂਏ ਦੀ, ਅਤੇ ਨਾ ਹੀ ਦਰਸ਼ਨ ਦੇ ਬਾਪ ਦੇ ਰੁਤਬੇ ਦੀ। ਦਰਸ਼ਨ ਨੇ ਬਥੇਰੇ ਪਾਪੜ ਵੇਲੇ ਕਦੇ ਨਵੇਂ ਸੂਟਾਂ 'ਤੇ ਵਿਦੇਸ਼ੀ ਸੈਂਟ ਛਿੜਕੇ ਉਹਦੇ ਕੋਲ ਦੀ ਲੰਘਿਆ, ਕਦੇ ਸੋਨੇ ਦਾ ਕੜਾ, ਹੀਰੇ ਜੜੀਆਂ ਮੁੰਦਰੀਆਂ ਅਤੇ ਗਲ 'ਚ ਸੋਨੇ ਦੀ ਜੰਜੀਰ ਲਟਕਾ ਕੇ ਉਹਦਾ ਰਾਹ ਰੋਕਿਆ। ਪਰ ਦਰਸ਼ਨ ਦਾ ਮੌਜੂਦ ਆਉਣ ਤੋਂ ਸਿਵਾ ਦਲਜੀਤ ਨੇ ਕਦੀ ਕੋਈ ਹੁੰਗਾਰਾ ਨਾ ਭਰਿਆ। ਜਿੰਨਾ ਚਿਰ ਦਲਜੀਤ ਅਛੂਤੀ ਰਹੀ, ਦਰਸ਼ਨ ਉਹਦੇ ਨਖਰੇ ਬਰਦਾਸ਼ਤ ਕਰਦਾ ਰਿਹਾ। ਪਰ ਜਦੋਂ ਬਲਕਾਰ ਦੇ ਸਾਈਕਲ ਪਿੱਛੇ ਬੈਠਣ ਲੱਗੀ ਅਤੇ ਹੋਟਲ ਦੀ ਥਾਂ ਬਿਰਜੂ ਦੇ ਢਾਬੇ 'ਤੇ ਜਾ ਕੇ ਉਸ ਨਾਲ ਆਲੂ ਛੋਲੇ ਖਾਣ ਲੱਗੀ ਤਾਂ ਦਰਸ਼ਨ ਦੀ ਹਿੱਕ 'ਤੇ ਸੱਪ ਲੇਟਣ ਲੱਗੇ। ਆਸਾਨੀ ਨਾਲ ਹਾਰ ਮੰਨਣ ਵਾਲਾ ਦਰਸ਼ਨ ਵੀ ਨਹੀਂ ਸੀ। ਜਿਸ ਚੀਜ਼ 'ਤੇ ਵੀ ਦਿਲ ਆਉਂਦਾ ਉਹ ਹਾਸਲ ਕਰਕੇ ਛੱਡਦਾ ਸੀ। ਇੱਕ ਦਿਨ ਮੌਕਾ ਤਾੜ ਕੇ ਉਹਨੇ ਦਲਜੀਤ ਨੂੰ ਕਾਰ 'ਚ ਸੁੱਟ ਲਿਆ। ਸ਼ਰਮ ਦੀ ਮਾਰੀ ਦਲਜੀਤ ਕਈ ਮਹੀਨੇ ਕਾਲਜ ਨਾ ਆਈ। ਫਿਰ ਪਤਾ ਲੱਗਾ ਉਹ ਗਰਭਵਤੀ ਸੀ। ਫਿਰ ਫਿਲਮੀ ਡਰਾਮਾ ਹੋਇਆ। ਦਲਜੀਤ ਦਾ ਬਾਪ ਕਈ ਦਿਨ ਦਰਸ਼ਨ ਦੇ ਬਾਪ ਦੇ ਪੈਰੀਂ ਪੱਗ ਧਰਦਾ ਰਿਹਾ, ਦਲਜੀਤ ਨੂੰ ਨੂੰਹ ਬਣਾ ਕੇ ਉਹਦੀ ਅਤੇ ਦਲਜੀਤ ਦੀ ਇੱਜ਼ਤ ਬਚਾਈ ਰੱਖੇ ਉਹ ਭੀਖ ਮੰਗਦਾ ਰਿਹਾ। ਦਰਸ਼ਨ ਦੇ ਬਾਪ ਲਈ ਇਹ ਸਮੱਸਿਆ ਕੋਈ ਵੀ ਨਵੀਂ ਨਹੀਂ ਸੀ। ਆਪਣੀ ਜਵਾਨੀ 'ਚ ਉਹਨੇ ਵੀ ਅਜਿਹੇ ਕਈ ਕਾਰਨਾਮੇ ਕੀਤੇ ਸੀ। ਆਪਣੇ ਬਾਪ ਵਾਂਗ ਦਰਸ਼ਨ ਦੇ ਬਾਪ ਨੇ ਵੀ ਘੜਿਆ ਘੜਾਇਆ ਜਵਾਬ ਸੁਣਾਇਆ, ਮੁੰਡੇ ਪਿੱਛੇ 20 ਕੁੜੀਆਂ ਧੱਕੇ ਖਾਂਦੀਆਂ ਫਿਰਦੀਆਂ, ਉਹ ਕਿਸ ਕਿਸ ਨੂੰ ਨੂੰਹ ਬਣਾਏ, ਕਿੱਥੇ ਰਾਜਾ ਭੋਜ, ਕਿੱਥੇ ਗੰਗੂ ਥੇਲੀ। ਆਮ ਦਿਨ ਹੁੰਦੇ ਤਾਂ ਬਾਪ ਬੁੱਢੇ ਕਲਰਕ ਨੂੰ ਧੱਕੇ ਦੇ ਕੇ ਘਰੋਂ ਕੱਢ ਦਿੰਦਾ, ਪਰ ਆਪਣੇ ਸਿਆਸੀ ਜੀਵਨ ਨੂੰ ਚੜ੍ਹਤ ਵੱਲ ਜਾਂਦਿਆਂ ਵੇਖ ਕੇ ਉਹਨੇ ਕਲਰਕ ਨੂੰ ਇੱਕ ਵੱਡੀ ਰਿਆਇਤ ਦਿੱਤੀ, ਗਰਭਪਾਤ ਅਤੇ ਮੂੰਹ ਬੰਦ ਰੱਖਣ ਲਈ ਮੂੰਹ ਮੰਗੇ ਪੈਸੇ। ਉਹਨੂੰ ਇਹ ਪਸੰਦ ਨਹੀਂ ਸੀ ਤਾਂ ਉਹਦੀ ਮਰਜ਼ੀ। ਫਿਲਮੀ ਹੀਰੋ ਵਾਂਗ ਬਲਕਾਰ ਨੂੰ ਹੀ ਦਲਜੀਤ ਦੇ ਹੰਝੂ ਪੂੰਝਣੇ ਪਏ। ਪਤੀ ਪਤਨੀ ਬਣ ਕੇ ਦਲਜੀਤ ਅਤੇ ਬਲਕਾਰ ਗੁੰਮ ਸੁੰਮ ਰਹਿਣ ਲੱਗੇ। ਇਹ ਚੁੱਪ ਸ਼ੁਭ ਨਹੀਂ ਸੀ, ਇਹ ਦਰਸ਼ਨ ਵਿਰੁੱਧ ਝੁੱਲਣ ਵਾਲੇ ਕਿਸੇ ਤੂਫਾਨ ਦੀ ਸੂਚਕ ਸੀ। ਉਹ ਮੋਟੀਆਂ ਮੋਟੀਆਂ ਕਿਤਾਬਾਂ ਪੜ੍ਹਨ ਲੱਗੇ, ਜਿਵੇਂ ਕਿਵੇਂ ਉਹਨਾਂ ਦੀ ਹਾਰ ਦੇ ਕਾਰਨ ਅਤੇ ਹੱਲ ਇਹਨਾਂ ਕਿਤਾਬਾਂ 'ਚ ਦਰਜ ਸਨ। ਫਿਰ ਉਹ ਅਜੀਬ ਅਜੀਬ ਗੱਲਾਂ ਕਰਨ ਲੱਗੇ, ਔਖੇ ਔਖੇ ਸ਼ਬਦਾਂ ਦੇ ਅਰਥ ਮੁੰਡੇ ਕੁੜੀਆਂ ਨੂੰ ਸਮਝਾਉਣ ਲੱਗੇ। ਦਰਸ਼ਨ ਨੂੰ ਸਰਮਾਏਦਾਰੀ, ਇਜ਼ਾਰੇਦਾਰੀ, ਪ੍ਰੋਲੇਤਾਰੀ ਅਤੇ ਸਮਾਜਵਾਦ ਵਰਗੇ ਸ਼ਬਦਾਂ ਦੀ ਸਮਝ ਨਹੀਂ ਸੀ ਆਉਂਦੀ। ਉਹਨੂੰ ਇੰਨੀ ਸਮਝ ਆਉਂਦੀ ਸੀ ਜਿਵੇਂ ਉਹਦੇ ਅਤੇ ਉਹਦੇ ਦੋਸਤਾਂ ਦੇ ਖਿਲਾਫ ਸਾਜ਼ਿਸ਼ ਰਚੀ ਜਾ ਰਹੀ ਹੋਵੇ। ਮੁੰਡੇ ਕੁੜੀਆਂ ਦਾ ਇੱਕ ਵੱਡਾ ਗਰੁੱਪ ਜਦੋਂ ਦਰਸ਼ਨ ਵੱਲ ਕੌੜ ਕੌੜ ਦੇਖਣ ਲੱਗਾ ਤਾਂ ਡਰਿਆ ਦਰਸ਼ਨ ਭਿੱਜੀ ਬਿੱਲੀ ਵਾਂਗ ਦਿਨ ਕੱਟਣ ਲੱਗਾ। ਕਈ ਵਾਰ ਦਰਸ਼ਨ ਨੂੰ ਸ਼ਰਮ ਆਉਂਦੀ। ਮਲੰਗ ਬਲਕਾਰ ਨੇ ਦਰਸ਼ਨ ਦੀ ਸਰਦਾਰੀ ਖੋਹ ਲਈ ਸੀ। ਦਰਸ਼ਨ ਨੂੰ ਲੱਗਦਾ ਜਿਵੇਂ ਇਹ ਦੌੜ ਬਲਕਾਰ ਜਿੱਤ ਗਿਆ ਸੀ, ਪਰ ਇਹ ਸੋਚ ਕੇ ਦਰਸ਼ਨ ਦੀ ਗਰਦਨ ਆਕੜ ਜਾਂਦੀ ਕਿ ਬਲਕਾਰ ਦੇ ਘਰ ਦਰਸ਼ਨ ਦੀ ਜੂਠ ਵੱਸਦੀ ਸੀ। ਸਭ ਤੋਂ ਪਹਿਲਾਂ ਦਲਜੀਤ ਦਾ ਸੱਤ ਭੰਗ ਕਰਕੇ ਦਰਸ਼ਨ ਦੇ ਇਸ਼ਕ ਦੀ ਦੌੜ ਵਿੱਚ ਬਲਕਾਰ ਨੂੰ ਹਰਾਇਆ ਸੀ। 15 ਸਾਲ ਬਾਅਦ ਉਸ ਹਾਰ ਦਾ ਬਦਲਾ ਲੈਣ ਲਈ ਬਲਕਾਰ ਨੇ ਜਦੋਂ ਮਹਾਨ ਦੌੜ ਆਰੰਭੀ ਸੀ ਤਾਂ ਉਸ ਨਾਲ ਅਜਿਹੀਆਂ ਹਜ਼ਾਰਾਂ ਅਹਲਿਆਵਾਂ ਵੀ ਦੌੜਨ ਲੱਗੀਆਂ ਸਨ ਜਿਨ੍ਹਾਂ ਨੂੰ ਕੇਵਲ ਇਸ ਲਈ ਸਰਾਪਿਆ ਜੀਵਨ ਜਿਉਣਾ ਪੈ ਰਿਹਾ ਸੀ ਕਿਉਂਕਿ ਉਹਨਾਂ ਦਾ ਸੱਤ ਜ਼ਬਰ ਅਤੇ ਧੋਖੇ ਨਾਲ ਭੰਗ ਕਰ ਦਿੱਤਾ ਗਿਆ ਸੀ। ਪਰ ਅਸਮਾਨੀ ਵਾਸਤੇ ਚੰਦਰਮਾ ਨੂੰ ਧਰਤੀ ਦੀ ਆਹ ਦੀ ਕੀ ਪਰਵਾਹ, ਉਹ ਤਾਂ ਆਪਣੀ ਤੀਸਰੀ ਦੌੜ ਬਾਰੇ ਸੋਚ ਰਿਹਾ ਸੀ ਜਿਹੜੀ ਉਹਨਾਂ ਵਕਾਲਤ ਵਿੱਚ ਸ਼ੋਹਰਤ ਹਾਸਲ ਕਰਨ ਲਈ ਦੌੜੀ ਸੀ।
ਦਰਸ਼ਨ ਕੁਮਾਰ ਨੂੰ ਵਕਾਲਤ ਦੀ ਡਿਗਰੀ ਭਾਵੇਂ 2 ਸਾਲ ਪਛੜ ਕੇ ਮਿਲੀ ਸੀ ਪਰ ਕੰਮ ਬਟੋਰਨ 'ਚੋਂ ਸਭ ਤੋਂ ਅੱਗੇ ਸੀ। ਪਿਛਲੀਆਂ ਚੋਣਾਂ 'ਚ ਉਹਦਾ ਬਾਪ ਹੁਕਮਰਾਨ ਪਾਰਟੀ ਦਾ MLA ਬਣ ਗਿਆ ਸੀ। ਪੁਲਿਸ ਅਫਸਰ ਤਾਂ ਹਾਜ਼ਰੀ ਭਰਦੇ ਹੀ ਸੀ, ਵੇਲਾ ਵੇਖ ਕੇ ਜੱਜ ਵੀ ਹਮ ਪਿਆਲਾ ਹੋ ਜਾਂਦੇ ਸਨ। ਪਾਰਟੀ ਵਰਕਰ ਨੂੰ ਹਦਾਇਤਾਂ ਹੋਈਆਂ, ਕਾਕਾ ਜੀ ਨੂੰ ਵੱਧ ਤੋਂ ਵੱਧ ਮੁਕੱਦਮੇ ਦਿੱਤੇ ਜਾਣ। ਪੁਲਿਸ ਕਪਤਾਨ ਨੇ ਸਾਰੇ ਥਾਣੇਦਾਰਾਂ ਨੂੰ ਹੁਕਮ ਜਾਰੀ ਕੀਤਾ, ਉਹਨਾਂ ਚਿਰ ਮੁਲਜ਼ਮ 'ਤੇ ਕੁਟਾਪਾ ਜਾਰੀ ਰੱਖਿਆ ਜਾਏ ਜਿੰਨਾ ਚਿਰ ਉਹ ਕਾਕਾ ਜੀ ਨੂੰ ਵਕੀਲ ਕਰਨ ਲਈ ਰਾਜ਼ੀ ਨਾ ਹੋ ਜਾਏ। ਜੱਜ ਵੀ ਆਪਣੇ ਫਰਜ਼ ਪਹਿਚਾਣਦੇ ਸਨ, ਲੱਗਦੀ ਵਾਰ ਡੱਕਾ ਕਾਕਾ ਜੀ ਵੱਲ ਹੀ ਸੁੱਟਦੇ ਅਤੇ ਬਾਪ ਦੇ ਦੋਸਤਾਂ ਦੇ ਸਹਾਰੇ ਦਰਸ਼ਨ ਕੁਮਾਰ ਦੇ ਕੈਬਿਨ 'ਚ ਜੁੜਨ ਵਾਲੀ ਭੀੜ ਦੀ ਗਿਣਤੀ ਵੱਧਦੀ ਗਈ। ਉਸੇ ਰਫ਼ਤਾਰ ਨਾਲ ਬਲਕਾਰ ਦੇ ਫੱਟੇ 'ਤੇ ਵੀ ਲੋਕਾਂ ਦਾ ਝੁਰਮਟ ਵੱਜਣ ਲੱਗਾ, ਪਰ ਸਾਇਲ ਦਾ ਫਰਕ ਸੀ। ਬਲਕਾਰ ਕੋਲ ਜਗੀਰਦਾਰਾਂ, ਸਨਅਤਕਾਰਾਂ ਅਤੇ ਸਮਗਲਰਾਂ ਦੇ ਸਤਾਏ ਖੇਤ ਮਜ਼ਦੂਰ ਕਿਰਤੀ ਕਾਮੇ ਜਾਮਲੀ ਹੁੰਦੇ, ਜਿਨ੍ਹਾਂ ਨੂੰ ਕੋਈ ਵੀ ਵਕੀਲ ਆਪਣੇ ਥੜੇ 'ਤੇ ਨਾ ਚੜ੍ਹਨ ਦਿੰਦਾ, ਉਹਨਾਂ ਨੂੰ ਬਲਕਾਰ ਕੋਲ ਸ਼ਰਨ ਮਿਲਦੀ। ਜਿਨ੍ਹਾਂ ਦੇ ਆਪਣੇ ਹੀ ਪੇਟ ਭੁੱਖੇ ਹੋਣ, ਉਹ ਵਕੀਲ ਦੇ ਬੋਝੇ ਕਿੱਥੋਂ ਭਰਨ? ਜਿਹੋ ਜਿਹੇ ਮਲੰਗ ਸਾਇਲ, ਉਹੋ ਜਿਹਾ ਗਰੀਬ ਉਹਨਾਂ ਦਾ ਵਕੀਲ। ਸੱਚ ਦਾ ਪੱਲੜਾ ਭਾਰੀ ਹੁੰਦੇ ਹੋਇਆਂ ਵੀ ਬਲਕਾਰ ਦੇ ਸਾਇਲਾਂ ਨੂੰ ਜਿੱਤ ਹਾਸਲ ਨਹੀਂ ਸੀ ਹੁੰਦੀ। 10 ਸਾਲਾਂ ਬਾਅਦ ਉਸ ਹਾਰ ਦਾ ਬਦਲਾ ਲੈਣ ਲਈ ਬਲਕਾਰ ਨੇ ਜਦੋਂ ਮਹਾਨ ਦੌੜ ਆਰੰਭੀ ਸੀ ਤਾਂ ਉਸ ਨਾਲ ਅਜਿਹੇ ਅਭਿਮਨਿਊ ਵੀ ਆ ਰਲੇ ਸਨ ਜਿਹੜੇ ਸੱਚ ਦੀ ਜਿੱਤ ਦਾ ਸੁਪਨਾ ਲੈ ਕੇ ਕਾਨੂੰਨ ਦੇ ਇਸ ਚੱਕਰਵਿਊਹ 'ਚ ਜਾ ਤਾਂ ਵੜੇ ਸਨ ਪਰ ਜਿੱਤ ਨਹੀਂ ਸੀ ਸਕੇ, ਕਿਉਂਕਿ ਭੁੱਲ ਗਏ ਸਨ ਕਿ ਚੱਕਰਵਿਊਹ ਰਾਜ ਸਿੰਘਾਸਨ ਦੇ ਵਫ਼ਾਦਾਰ ਦਰੋਣਾਚਾਰਿਆਂ ਨੇ ਦੁਸ਼ਟ ਦੁਰਯੋਧਨ ਅਤੇ ਉਹਦੇ ਸੈਨਾਪਤੀਆਂ ਦੀ ਹਿਫਾਜ਼ਤ ਲਈ ਰਚਿਆ ਸੀ। ਪਰ ਧਰਮਰਾਜ ਦੀਆਂ ਸ਼ਕਤੀਆਂ ਪ੍ਰਾਪਤ ਕਰੀ ਬੈਠੇ ਦਰਸ਼ਨ ਕੁਮਾਰ ਨੂੰ ਅਨਾੜੀ ਅਭਿਮਨੂਆਂ ਦੀ ਕੀ ਪਰਵਾਹ? ਉਹ ਤਾਂ ਆਪਣੀ ਚੌਥੀ ਦੌੜ ਬਾਰੇ ਸੋਚ ਰਿਹਾ ਸੀ ਜਿਹੜੀ ਉਹਨਾਂ ਜੱਜ ਦੀ ਗੱਦੀ ਹਾਸਲ ਕਰਨ ਲਈ ਦੌੜੀ ਸੀ। ਵਕਾਲਤ 'ਚ ਦਰਸ਼ਨ ਦੇ ਪੈਰ ਜੰਮ ਗਏ ਪਰ ਸਿਆਸਤ 'ਚ ਬਾਪ ਦੇ ਪੈਰ ਉੱਖੜ ਗਏ। ਆਏ ਦਿਨ ਕੋਈ ਨਾ ਕੋਈ ਗਲਤੀ ਹੋ ਜਾਂਦੀ, ਕਦੇ ਕਿਸੇ ਸਮਗਲਰ ਦੀ ਮਦਦ ਕਰਦਾ ਫੜਿਆ ਗਿਆ, ਕਦੇ ਕਿਸੇ ਅਫਸਰ ਤੋਂ ਲਈ ਰਿਸ਼ਵਤ ਨੰਗੀ ਹੋ ਗਈ, ਕਦੇ ਕਿਸੇ ਹੁਸੀਨਾ ਨਾਲ ਸੌਣ ਦੇ ਕਿਸੇ ਕਿੱਸੇ ਅਖਬਾਰਾਂ 'ਚ ਛਪ ਗਏ। ਬਲਕਾਰ ਸ਼ਾਇਦ ਪੁਰਾਣੀ ਦੁਸ਼ਮਣੀ ਦਾ ਬਦਲਾ ਲੈ ਰਿਹਾ ਸੀ, ਬਹੁਤੇ ਘਪਲੇ ਉਹਨੇ ਹੀ ਨੰਗੇ ਕੀਤੇ ਸੀ। ਉਹਦੇ ਮੁਖਬਰ ਸਰਕਾਰ ਦੇ ਮੁਖਬਰਾਂ ਨਾਲੋਂ ਕਈ ਗੁਣਾ ਤੇਜ਼ ਲੱਗਦੇ ਸਨ। ਦਰਸ਼ਨ ਕੁਮਾਰ ਪ੍ਰਤੀ ਅਫਸਰਾਂ ਦੀ ਰਾਏ ਚੰਗੀ ਨਹੀਂ ਸੀ, ਕੰਮ ਤਾਂ ਬਥੇਰਾ ਮਿਲਣ ਲੱਗਾ ਸੀ ਪਰ ਉਹ ਮਿਹਨਤ ਨਹੀਂ ਸੀ ਕਰ ਰਿਹਾ। ਸਾਰਾ ਕੰਮ ਸਹਾਇਕ ਵਕੀਲਾਂ 'ਤੇ ਸੁੱਟ ਦਿੱਤਾ ਸੀ ਅਤੇ ਜੇ ਉਹ ਹੱਲ ਰਿਹਾ ਤਾਂ ਬਾਪ ਹੇਠੋਂ ਕੁਰਸੀ ਖਿਸਕਦਿਆਂ ਹੀ ਲਿਫਾਫਿਆਂ ਦਾ ਢੇਰ ਰੇਤ ਦੇ ਮਹਿਲ ਵਾਂਗ ਡਿੱਗ ਪੈਣਾ ਸੀ। ਅਫਸਰਾਂ ਨੇ ਬਾਪੂ ਨੂੰ ਰਾਏ ਦਿੱਤੀ, ਚੰਗਾ ਹੋਵੇ ਜੇ ਮੁੰਡੇ ਨੂੰ ਜੱਜ ਭਰਤੀ ਕਰਾ ਦਿੱਤਾ ਜਾਏ, ਸਾਰੀ ਉਮਰ ਦੀ ਵਜ਼ੀਰੀ ਮਿਲ ਜਾਣੀ ਸੀ। ਹਾਲੇ ਸਰਕਾਰੀ ਦਰਬਾਰੇ ਚੱਲਦੀ ਹੈ, ਗਾਂਹ ਕੀ ਪਤਾ ਕਿਸ ਪਾਰਟੀ ਦੀ ਸਰਕਾਰ ਬਣੇ। ਬਾਪੂ ਨੂੰ ਅਫਸਰਾਂ ਦੀ ਰਾਏ ਮਾੜੀ ਨਹੀਂ ਸੀ ਲੱਗੀ, ਉਹ ਦਰਸ਼ਨ ਕੁਮਾਰ ਨੂੰ ਜੱਜ ਭਰਤੀ ਕਰਾਉਣ ਲਈ ਹੱਥ ਪੈਰ ਮਾਰਨ ਲੱਗਾ। ਅਫਸਰਾਂ 'ਤੇ ਜ਼ੋਰ ਪਾ ਕੇ ਨੌਕਰੀਆਂ ਕਢਵਾਈਆਂ, ਤਰਲੇ ਮਿੰਨਤਾਂ ਕਰਕੇ ਵਜ਼ੀਰਾਂ ਤੋਂ ਹਾਂ ਕਰਾਈ, ਮੁੰਡਾ ਇੱਕ ਵਾਰ ਪਾਸ ਹੋ ਜਾਏ ਉਹ ਆਪੇ ਜੱਜ ਲਗਵਾ ਦੇਣਗੇ। ਪਰ ਸ਼ਹਿਜ਼ਾਦੇ ਨੂੰ ਦਾਰੂ ਪੀਣ, ਜੂਆ ਖੇਡਣ ਅਤੇ ਹੋਟਲਾਂ 'ਚ ਡਾਂਸ ਕਰਨ ਤੋਂ ਵਿਹਲ ਮਿਲੇ ਤਾਂ ਹੀ ਪੜ੍ਹੇ, ਮੈਰਿਟ 'ਚ ਤਾਂ ਕੀ ਆਉਣਾ ਸੀ, ਪਾਸ ਵੀ ਨਾ ਹੋਇਆ। ਬਾਪ ਬੇਟੇ ਦੋਹਾਂ ਦੇ ਸਿਤਾਰੇ ਗਰਦਿਸ਼ 'ਚ ਸਨ, ਇੱਧਰੋਂ ਮੁੰਡੇ ਹੱਥੋਂ ਜੱਜੀ ਖੁਸ਼ੀ, ਉੱਧਰੋਂ ਬਾਪ ਕੋਲੋਂ ਪਾਰਟੀ ਟਿਕਟ। ਬਾਪ ਨੂੰ ਆਪਣੇ ਨਾਲੋਂ ਜ਼ਿਆਦਾ ਬੇਟੇ ਦੇ ਭਵਿੱਖ ਦਾ ਫਿਕਰ ਸੀ। ਦਰਸ਼ਨ ਕੋਲੋਂ ਸਾਇਲ ਇਉਂ ਖਿਸਕਣ ਲੱਗੇ ਜਿਵੇਂ ਕਿਸੇ ਨੇ ਮਖਿਆਲ ਨੂੰ ਇੱਟ ਮਾਰਤੀ ਹੋਵੇ। ਬਾਪੂ ਨੂੰ ਪਾਰਟੀ ਦਾ ਟਿਕਟ ਤਾਂ ਨਹੀਂ ਸੀ ਮਿਲਿਆ ਪਰ ਪਾਰਟੀ ਨੂੰ ਪਤਾ ਸੀ ਕਿ ਸੀਟ ਜਿੱਤਣ ਲਈ ਉਹਦੀ ਮਦਦ ਜ਼ਰੂਰੀ ਸੀ। ਇਹ ਹਮਾਇਤ ਦਾ ਸੌਦਾ ਹੋਇਆ, ਬਦਲੇ 'ਚ ਬਾਪੂ ਨੂੰ ਪਬਲਿਕ ਸਰਵਿਸ ਕਮਿਸ਼ਨ ਦੀ ਮੈਂਬਰੀ ਮਿਲੀ। ਮੈਂਬਰ ਦੀ ਟੌਹਰ ਮੰਤਰੀ ਜੀ ਨੇ, ਪੈਸਾ ਰਜਵਾਂ, ਸਾਰੇ ਕੁਨਬੇ ਨੂੰ ਚੰਗੀਆਂ ਨੌਕਰੀਆਂ ਵੀ। ਬਾਪੂ ਨੇ ਸ਼ੁਰੂਆਤ ਘਰ ਤੋਂ ਕੀਤੀ। ਇਸ ਵਾਰ ਦਰਸ਼ਨ ਕੁਮਾਰ ਦੀ ਡਿਊਟੀ ਪੇਪਰਾਂ ਦੀ ਤਿਆਰੀ ਕਰਨੀ ਨਹੀਂ ਸੀ, ਉਹਨੇ ਉਸ ਉਮੀਦਵਾਰ ਦਾ ਪਤਾ ਕਰਨਾ ਸੀ ਜਿਹਦਾ ਮੈਰਿਟ 'ਚ ਆਉਣਾ ਯਕੀਨੀ ਸੀ। ਇਸ ਕੰਮ ਲਈ ਦਰਸ਼ਨ ਕੁਮਾਰ ਨੂੰ ਬਹੁਤੀ ਮਿਹਨਤ ਨਹੀਂ ਸੀ ਕਰਨੀ ਪਈ, ਬਲਕਾਰ ਜੱਜ ਬਣਨ ਦੇ ਸੁਪਨੇ ਵੇਖ ਰਿਹਾ ਸੀ। ਉਹਦਾ ਦਿਮਾਗ ਤਾਂ ਉਂਝ ਹੀ ਕੰਪਿਊਟਰ ਵਾਂਗ ਕੰਮ ਕਰਦਾ ਸੀ, ਦੇਸ਼ ਵਿਦੇਸ਼ ਦੀਆਂ ਖਬਰਾਂ ਦਾ ਤਾਂ ਪਤਾ ਰੱਖਦਾ ਸੀ। ਉਹ ਜੇ ਬਿਨਾਂ ਤਿਆਰੀ ਵੀ ਇਮਤਿਹਾਨ 'ਚ ਬੈਠ ਜਾਏ ਤਦ ਵੀ ਪਾਸ ਹੋ ਜਾਏ, ਜਦਕਿ ਉਹ ਦਿਨ ਰਾਤ ਇੱਕ ਕਰੀ ਬੈਠਾ ਸੀ। ਦਰਸ਼ਨ ਨੇ ਬਲਕਾਰ ਦੇ ਰੋਲ ਨੰਬਰ 'ਤੇ ਹੀ ਉਂਗਲ ਰੱਖੀ, ਇੱਕੋ ਤੀਰ ਨਾਲ 2 ਨਿਸ਼ਾਨ ਫੁੰਡੇ ਜਾਣੇ ਸੀ। ਬਲਕਾਰ ਦਾ ਪੱਤਾ ਕੱਟਿਆ ਜਾਣਾ ਸੀ ਅਤੇ ਦਰਸ਼ਨ ਕੁਮਾਰ ਨੇ ਜੱਜ ਬਣ ਜਾਣਾ ਸੀ, ਬਾਕੀ ਦਾ ਕੰਮ ਸਕੂਲ ਦੇ PTI ਵਾਂਗ ਕਮਿਸ਼ਨ ਦੇ ਵਫ਼ਾਦਾਰ ਨੌਕਰਾਂ ਨੇ ਕੀਤਾ। ਇਹ ਬਾਪ ਦੀ ਹੁਸ਼ਿਆਰੀ ਦਾ ਹੀ ਨਤੀਜਾ ਸੀ ਕਿ ਅੱਜ ਦਰਸ਼ਨ ਕੁਮਾਰ ਬਲਕਾਰ ਵਾਲੀ ਕੁਰਸੀ ਸਾਂਭੀ ਬੈਠਾ ਸੀ ਅਤੇ ਬਲਕਾਰ ਮੁਲਜ਼ਮਾਂ ਦੇ ਕਟਹਿਰੇ 'ਚ ਖੜ੍ਹਾ ਸਜ਼ਾ ਉਡੀਕ ਰਿਹਾ ਸੀ। ਫੇਲ ਹੋ ਜਾਣ 'ਤੇ ਬੁਖਲਾਏ ਬਲਕਾਰ ਨੇ
ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਬਥੇਰਾ ਦਰਵਾਜ਼ੇ ਖੜਕਾਏ ਪਰ ਕਮਿਸ਼ਨ ਦੀ ਮੱਕੜੀ ਨੇ ਕਾਨੂੰਨ ਦਾ ਅਜਿਹਾ ਜਾਲ ਬੁਣਿਆ ਕਿ ਬਲਕਾਰ ਉਸ 'ਚ ਉਲਝ ਕੇ ਰਹਿ ਗਿਆ ਸੀ। ਹਾਰਿਆ ਥੱਕਿਆ ਬਲਕਾਰ ਘਰ ਨਹੀਂ ਸੀ ਵੜਿਆ। ਦਰਸ਼ਨ ਕੁਮਾਰ ਨੇ ਸੋਚਿਆ ਸੀ ਕਿ ਸ਼ਰਮ ਦੇ ਮਾਰੇ ਉਹਨੇ ਖੂਹ ਖਾਤਾ ਗੰਦਾ ਕਰਤਾ ਹੋਣਾ ਹੈ। ਕੀ ਪਤਾ ਸੀ ਕਿ ਉਹ ਕਿਸੇ ਨਵੀਂ ਦੌੜ ਦੀ ਤਿਆਰੀ ਕਰ ਰਿਹਾ ਸੀ। 5 ਸਾਲਾਂ ਬਾਅਦ ਉਹ ਹਾਰ ਦਾ ਬਦਲਾ ਲੈਣ ਲਈ ਬਲਕਾਰ ਨੇ ਜਦੋਂ ਮਹਾਨ ਦੌੜ ਆਰੰਭੀ ਸੀ ਤਾਂ ਉਸ ਨਾਲ ਅਜਿਹੇ ਹਜ਼ਾਰਾਂ ਬੁੱਧੀਜੀਵੀ ਵੀ ਆ ਰਲੇ ਸਨ ਜਿਨ੍ਹਾਂ ਨੂੰ ਉੱਚੇ ਅਹੁਦੇ ਕੇਵਲ ਇਸ ਲਈ ਨਹੀਂ ਸੀ ਮਿਲੇ ਕਿਉਂਕਿ ਉਹ ਕਿਸੇ ਰਾਜਕੁਮਾਰੀ ਦੇ ਪੇਟੋਂ ਨਹੀਂ ਸੀ ਜਨਮੇ, ਸਗੋਂ ਦਾਸੀ ਦੀ ਕੁੱਖੋਂ ਜਨਮੇ ਸਨ। ਦਰਸ਼ਨ ਕੁਮਾਰ ਦੀਆਂ ਰਗਾਂ ਵਿੱਚ ਵੀ ਤਾਂ ਸ਼ਾਹੀ ਖੂਨ ਦੌੜਦਾ ਸੀ, ਉਹਨੂੰ ਦਾਸੀ ਪੁੱਤਰਾਂ ਦੀ ਕੀ ਪਰਵਾਹ। ਉਹ ਤਾਂ ਉਸ ਆਖਰੀ ਦੌੜ ਬਾਰੇ ਸੋਚ ਰਿਹਾ ਸੀ ਜਿਹੜੀ ਕੁਝ ਹੀ ਘੰਟਿਆਂ ਬਾਅਦ ਸਮਾਪਤ ਹੋਣ ਵਾਲੀ ਸੀ। ਆਪਣੀਆਂ ਲਿਖਤਾਂ ਅਤੇ ਭਾਸ਼ਣਾਂ 'ਚ ਬਲਕਾਰ ਲਾਖੇ ਦਾਅਵੇ ਕਰਦਾ ਸੀ ਕਿ ਉਹਨਾਂ ਦੇ ਹਜੂਮ ਦਾ ਇੱਕੋ ਇੱਕ ਨਿਸ਼ਾਨਾ ਸਮੁੱਚੇ ਢਾਂਚੇ ਨੂੰ ਬਦਲਣਾ ਸੀ, ਪਰ ਦਰਸ਼ਨ ਕੁਮਾਰ ਨੂੰ ਯਕੀਨ ਸੀ ਉਹਦੀ ਅੱਖ ਆਪਣੇ ਪੁਰਾਣੇ ਦੁਸ਼ਮਣ ਉੱਪਰ ਹੀ ਸੀ। ਅੱਜ ਦਰਸ਼ਨ ਕੁਮਾਰ ਨੇ ਉਹ ਅੱਖ ਭੰਨ ਦੇਣੀ ਸੀ। ਤਰਸ ਭਰੀਆਂ ਅੱਖਾਂ ਨਾਲ ਦਰਸ਼ਨ ਕੁਮਾਰ ਨੇ ਬਲਕਾਰ ਦੇ ਆਖਰੀ ਦਰਸ਼ਨ ਕਰਨੇ ਚਾਹੇ। ਬਲਕਾਰ ਵੱਲ ਤੱਕ ਕੇ ਦਰਸ਼ਨ ਕੁਮਾਰ ਹੈਰਾਨ ਰਹਿ ਗਿਆ। ਆਮ ਮੁਲਾਜ਼ਮਾਂ ਵਾਂਗ ਨਾ ਉਹਦਾ ਚਿਹਰਾ ਪੀਲਾ ਪਿਆ ਸੀ, ਨਾ ਲੱਤਾਂ ਕੰਬ ਰਹੀਆਂ ਸੀ ਅਤੇ ਨਾ ਹੀ ਸੀਨਾ ਤੱਕ ਤੱਕ ਕਰ ਰਿਹਾ ਸੀ। ਉਲਟਾ ਉਹਦੀਆਂ ਅੱਖਾਂ ਮਸ਼ਾਲ ਵਾਂਗ ਮਗ ਰਹੀਆਂ ਸਨ। ਉਹਦੇ ਬੁੱਲਾਂ 'ਤੇ ਹਲਕੀ ਜਿਹੀ ਹਾਸੀ ਸੀ। ਇਸ ਹਾਸੀ ਦਾ ਮਤਲਬ ਦਰਸ਼ਨ ਕੁਮਾਰ ਨੂੰ ਚੰਗੀ ਤਰ੍ਹਾਂ ਸਮਝ ਆ ਰਿਹਾ ਸੀ। ਉਸ ਨੂੰ ਇੱਕ ਹੋਰ ਦੌੜਨ ਲਈ ਲਲਕਾਰ ਰਿਹਾ ਸੀ। ਰੱਸੀ ਤਾਂ ਜਲ ਗਈ ਪਰ ਵਲ ਨਹੀਂ ਗਿਆ। ਮੌਤ ਦੇ ਤਖ਼ਤੇ 'ਤੇ ਖੜ੍ਹੇ ਬਲਕਾਰ ਦੀ ਲਲਕਾਰ ਵੀ ਜੱਜ ਨੂੰ ਬਾਂਦਰ ਘੁਰਕੀ ਵਰਗੀ ਲੱਗੀ। ਜ਼ਾਤ ਦੀ ਕੋੜ ਕਿਰਲੀ ਛੱਤ ਨਾਲ ਜਫੇ, 4 ਟੱਟ ਪੂੰਜੀ ਇਕੱਠੇ ਕਰਕੇ ਸੋਚਦਾ ਸਰਕਾਰ ਨੂੰ ਢਾ ਲਏਗਾ। ਇਹਨਾਂ ਗਿੱਦੜਾਂ ਖਰਗੋਸ਼ਾਂ ਨੂੰ ਤਾਂ ਇਹਦੀ ਇੱਕੋ ਦਹਾੜ ਬਹੁਤ ਹੈ। ਸੋਚਦੇ ਦਰਸ਼ਨ ਕੁਮਾਰ ਨੂੰ ਯਕੀਨ ਸੀ ਕਿ ਬਲਕਾਰ ਨੂੰ ਫਾਂਸੀ ਲੱਗਣ ਦੀ ਖਬਰ ਸੁਣਦਿਆਂ ਹਜੂਮ ਨੇ ਖਿੰਡ ਜਾਣਾ ਸੀ। ਇਸ ਨਤੀਜੇ ਦਾ ਆਸ ਰੱਖਦਿਆਂ ਜੱਜ ਦਰਸ਼ਨ ਕੁਮਾਰ ਨੇ ਬਲਕਾਰ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਸਾਨੂੰ ਇਸ ਅਦਾਲਤ ਤੋਂ ਇਹੀ ਆਸ ਸੀ, ਪਰ ਤੂੰ ਇਸ ਦੌੜ 'ਚ ਪਛੜ ਗਿਆ ਦੋਸਤ। ਜਿਉਂ ਜਿਉਂ ਬਲਕਾਰ ਰਾਮ ਦਾ ਖੂਨ ਡੁੱਲਦਾ ਜਾਏਗਾ ਤਿਉਂ ਤੋਂ ਦੌੜ ਦੀ ਰਫ਼ਤਾਰ ਤੇਜ਼ ਹੁੰਦੀ ਜਾਏਗੀ। ਦਰਸ਼ਨ ਕੁਮਾਰ ਦਾ ਧੰਨਵਾਦ ਕਰਕੇ ਬਲਕਾਰ ਨੇ ਉਹ ਪਿੱਠ ਪੁਆਈ ਜਿਵੇਂ ਕੁਝ ਵੀ ਨਾ ਹੋਇਆ ਹੋਵੇ। ਬੇੜੀਆਂ ਦੇ ਮਣਾ ਮੂੰਹ ਭਾਰ ਦਾ ਵੀ ਉੱਤੇ ਕੋਈ ਅਸਰ ਨਹੀਂ ਸੀ। ਉਹਦੀ ਚਾਲ 'ਚ ਸਗੋਂ ਰਵਾਨਗੀ ਆ ਗਈ ਸੀ। ਅਜੀਬ ਇਤਫਾਕ ਸੀ, ਸਜ਼ਾ ਸੁਣਨ ਵਾਲੇ ਦੀ ਥਾਂ ਸਜ਼ਾ ਸੁਣਾਉਣ ਵਾਲੇ ਦਾ ਦਿਲ ਧੱਕ ਧੱਕ ਕਰ ਰਿਹਾ ਸੀ। ਦਰਸ਼ਨ ਕੁਮਾਰ ਦੇ ਕਿਆਸਾਂ ਦੇ ਉਲਟ ਭੀੜ ਨਾ ਡਰੀ ਨਾ ਖਿੰਡੀ, ਸਗੋਂ ਜੋਸ਼ੀਲੇ ਗੀਤਾਂ ਅਤੇ ਨਾਅਰਿਆਂ ਨਾਲ ਅਸਮਾਨ ਗੂੰਜਣ ਲੱਗਾ। ਭੀੜ ਦੇ ਰੋਹ ਨੂੰ ਧਿਆਨ 'ਚ ਰੱਖਦਿਆਂ ਅਦਾਲਤ ਦੀਆਂ ਖਿੜਕੀਆਂ ਦਰਵਾਜ਼ੇ ਬੰਦ ਕਰ ਦਿੱਤੇ ਗਏ। ਜੱਜ ਦੀ ਸੁਰੱਖਿਆ ਲਈ ਪੁਲਿਸ ਨੇ ਅਦਾਲਤ ਦੇ ਚਾਰੇ ਪਾਸੇ ਪੁਜ਼ੀਸ਼ਨਾਂ ਸਾਂਭ ਲਈਆਂ। ਸੰਗੀਨਾਂ ਦੇ ਪਹਿਰੇ ਹੇਠ ਬੰਦ ਕਮਰੇ 'ਚ ਇਕੱਠੇ ਬੈਠੇ ਦਰਸ਼ਨ ਕੁਮਾਰ ਨੂੰ ਲੱਗ ਰਿਹਾ ਸੀ ਜਿਵੇਂ ਸਜ਼ਾ ਬਲਕਾਰ ਨੂੰ ਨਹੀਂ ਉਹਨੂੰ ਹੋਈ ਸੀ। ਮੁਲਜ਼ਮ ਨੂੰ ਭੀੜ ਨੇ ਮੋਢਿਆਂ 'ਤੇ ਚੁੱਕ ਰੱਖਿਆ ਸੀ। ਹਰ ਕੋਈ ਬਲਕਾਰ ਬਣਨ ਦੀਆਂ ਸਹੁੰਆਂ ਖਾ ਰਿਹਾ ਸੀ। ਬੰਦ ਖਿੜਕੀਆਂ ਦੇ ਧੁੰਦਲੇ ਸ਼ੀਸ਼ਿਆਂ ਰਾਹੀਂ ਵੀ ਦਰਸ਼ਨ ਕੁਮਾਰ ਨੂੰ ਸਾਫ਼ ਦਿਖਾਈ ਦੇ ਰਿਹਾ ਸੀ। ਬਲਕਾਰ ਦੀ ਗੈਰ ਹਾਜ਼ਰੀ ਦਾ ਭੀੜ 'ਤੇ ਕੋਈ ਅਸਰ ਨਹੀਂ ਸੀ। ਭੀੜ ਉਸੇ ਤਰ੍ਹਾਂ ਦੌੜੀ ਜਾ ਰਹੀ ਸੀ। ਕਦੇ ਕਦੇ ਉਹਨੂੰ ਲੱਗਦਾ ਜਿਵੇਂ ਭੀੜ ਦਾ ਹਰ ਮੈਂਬਰ ਹੀ ਬਲਕਾਰ ਬਣ ਗਿਆ। ਇੰਨੇ ਬਲਕਾਰਾਂ ਨੂੰ ਫਾਂਸੀ ਲਾਉਣਾ ਦਰਸ਼ਨ ਕੁਮਾਰ ਦੇ ਅਧਿਕਾਰ ਖੇਤਰ 'ਚ ਨਹੀਂ ਸੀ। ਘਬਰਾਏ ਜੱਜ ਦਾ ਸਿਰ ਚਕਰਾਉਣ ਲੱਗਾ। ਉਸ ਇਹ ਮੰਨਣ ਨੂੰ ਤਿਆਰ ਨਹੀਂ ਸੀ ਕਿ ਆਖਰੀ ਦੌੜ 'ਚ ਉਹ ਸੱਚਮੁੱਚ ਬਲਕਾਰ ਕੋਲੋਂ ਹਾਰ ਗਿਆ। ਧੰਨਵਾਦ।